सारा समान पा के 15 रुपये नाल सब्जी नाले दाल नाले दाल महंगे तो होंगे पर हूँ गाहकों नूं खवानी तो है ना रोटी होंगे तो महंगे आ पर चलो खवानी तो है ना फिर दी रोटी रोज गरीब टपका मजदूर बेचारे हैगे सारे तो उन्होंने उन्होंने दिहाड़ियाँ किनिया कर है उन्निया करी दिहाड़ियाँ जिन्ना करो कमाते उन्ना कर 10-20 रुपये जो रोटी पैदा करके तो खाई चले जी मैं दस्या जवैन पाई हरी मिर्च पाई फिर लाल मिर्च भी पाई फिर जीरा भी पाया धनिया भी पाया जी रेस्टोरेंट ते बहुत महंगे महंगे देंदे आ रेस्टो ते असीं जांदे ही नहीं है साडा इहो ही रेस्टो बणिया मजबूरी दी कैसी कहानी अज असीं तुहानूं दिखाण जा रहे हाँ जो कि एक महिला दे सशक्तिकरण दे नाल भी जुड़ी है कि किवें एक औरत जिहड़ी है बहुत घट पैसों दे विच मेहनत करके अपना पेट पाल रही है तो नाल ही नाल उहदा सपना है कि जिहड़े उहनां वांग जिहड़े कुछ मजदूर या गरीब लोग ने उन्होंने भी पेट भर रोटी खवा सकन। जी हाँ अं गल कर रहे हैं अमृतसर के लून मंडी इलाके दे विच कांता देवी जी साढ़े नाल इस वेले मौजूद ने इत्थे दसना चाहवांगे कि 15 रुपए च आलू वाला परौंठा अते नाल सब्जी ते नाल अचार देंदे ने और सब्जी भी कोई आम सब्जी नहीं बल्कि काले छोले जो कि बहुत प्रोटीन युक्त होंदे ने होर जिहड़ी चीज़ा तैयार करते हैं। हुण तुसीं वेख सकते हो कि आलू वाला परौंठा जिहड़ा उन्हां वल्लों तैयार किया जा रहा है तो असीं उन्हां नाल गलबात भी जारी रखांगे। भैन जी की करदे हो तुसीं? आलू वाला परौंठा लाने फुलका भी लाने सादा परौंठा भी लाने ते पैसे किन्ने लैंदे हो? 15 रुपये सिर्फ 15 रुपये 15 रुपये च की कुछ करदे हो? ये परौंठा आलू वाला आलू फिर आलूआं च मसाला भी पैना ते गैस भी लगनी ते सारा समान पा के 15 रुपये नाल सब्जी नाले दाल नाले दाल नाले सब्जी। कितनी तरह की सब्जी बनाते हो? 2 सब्जियां बनाती मैं एक काले आज काले छोले है ते आलू गोभी है। काले छोले दिखाओगे तो तुसी देख सकते हो कि काले छोले जिहड़े ने उन्हां वल्लों तैयार किए जाते हैं तो किस तरह प्रोटीन वाले जिहड़े काले छोले होंदे ने जिसकी तस्वीर असीं तुहानूं सांझी कर रहे हां तुसी वेख सकते हो कि चंगे छोले जिहड़े तैयार किए जाते हैं बकायदा तौर पर और बकायदा च आलू पाया गया। भैन जी छोले तो बहुत महंगे होंदे ने? महंगे तो होंदे पर हुण गाहकां नूं खवानी तो है ना रोटी होंदे तो महंगे आ पर चलो खवानी तो है ना फिर दी रोटी रोज पर 15 रुपए दे विच एक छोलिया दी प्लेट ते नाल उहदे आलू वाला परौंठा किस तरह वारा खा जांदा? ठीक है जो बन जाओ ठीक है। किवें तुहाडे मन च ख्याल आया जी? मेरा बंदा करदा सी ये काम पहला तुहाडे हसबैंड? हाँ जी। फिर उन्होंने मरे नूं 6 साल हो गए अज फिर उसके बाद नहीं घर चलिया ते मैं ए काम कर लिया उही काम मैंने कर लिया अपने पति दा काम। हाँ जी ਉਹੀ ਕੰਮ ਕਰ ਲਿਆ ਫਿਰ ਤੇ ਸਸਤਾ ਮੇਰਾ ਸਵਾਲ ਹੈ ਕਿ 15 ਰੁਪਏ ਦੇ ਵਿੱਚ ਇੰਨਾ ਸਸਤਾ ਕਿਵੇਂ ਵੇਚ ਜਾਂਦੇ ਤੁਸੀਂ? ਤੁਸੀਂ ਦੇਖ ਰਹੇ ਆ ਪੂਰਾ ਪਰੌਂਠਾ ਵੀ ਫੁੱਲ ਸਾਈਜ਼ ਪਰੌਂਠਾ ਤੁਹਾਡਾ? ਹਾਂਜੀ ਤੇ ਗਰੀਬ ਟਪਕਾ ਮਜ਼ਦੂਰ ਵਿਚਾਰੇ ਹੈਗੇ ਸਾਰੇ ਤੇ ਉਹਨਾਂ ਤੇ ਉਹਨਾਂ ਨੂੰ ਦਿਹਾੜੀਆਂ ਕਿੰਨੀਆਂ ਕਰ ਹੈਗੀਆਂ ਉਨੀਆਂ ਕਰੀ ਦਿਹਾੜੀਆਂ ਜਿੰਨਾ ਕਰੋ ਕਮਾਉਂਦੇ ਉਹਨਾਂ ਕਰ 10-20 ਰੁਪਏ ਚ ਰੋਟੀ ਪੈਦਾ ਕਰਕੇ ਤਾਂ ਖਾਗੇ ਚਲ ਜਾਂਦੇ। ਤੁਸੀਂ ਵੇਖੋ ਕਿ ਪੂਰਾ ਤਵੇ ਦੇ ਨਾਲ ਵੱਡਾ ਸਾਈਜ਼ ਆ ਪਰੌਂਠੇ ਦਾ? ਹਾਂਜੀ ਵੱਡਾ ਫੁੱਲ ਸਾਈਜ਼ ਹੈਗਾ। ਫੁੱਲ ਸਾਈਜ਼ ਬਣਾਉਂਦੇ ਪਰੌਂਠੇ? ਹਾਂਜੀ ਤੇ ਨਾਲ ਚੋਪੜ ਦੇ ਵੀ ਹੋ? ਹਾਂਜੀ ਕਿਉ ਵੀ ਲਾਉਂਦੇ ਆ ਆਹ ਡੱਬਾ ਵੀ ਹੈਗਾ ਕਿਉ ਵੀ ਦਿਖਾਓਗੇ ਆ ਪੈਕਟ ਵੀ ਹੈਗਾ ਵੇਖੋ ਤੁਸੀਂ ਦੇਖ ਸਕਦੇ ਹੋ ਕਿ ਹਾਂਜੀ ਪੈਕਟ ਵੀ ਹੈਗਾ ਕਿਉ ਲਾ ਕੇ ਦਿੰਦੇ ਹੋ? ਹਾਂਜੀ ਕਿਉ ਲਾ ਕੇ ਦਿੰਦੇ 15 ਰੁਪਏ ਚ? ਹਾਂਜੀ ਕੀ ਮਕਸਦ ਕੀ ਹੈ? ਘਰ ਦਾ ਖਰਚਾ ਮਕਸਦ ਘਰ ਦਾ ਖਰਚਾ ਹੀ ਆ ਰੋਟੀ ਬਦਲੇ ਹੀ ਆ ਵੀ ਘਰ ਹਰੇਕ ਚੀਜ਼ ਤਾਂ ਆਣੀ ਮੁੰਡਾ ਇੱਕ ਵਿਚਾਰਾ ਚ ਉਹ ਦਿਹਾੜੀ ਮਜ਼ਦੂਰੀ ਉਹ ਵੀ ਦਿਹਾੜੀ ਮਜ਼ਦੂਰੀ ਕਰਦਾ ਤੇ ਨਹੀਂ ਰੋਟੀ ਪੂਰੀ ਹੁੰਦੀ ਉਹਦੇ ਵਿੱਚ ਵੀ ਬਿਜਲੀਆਂ ਦੇ ਬਿੱਲ ਕਿੰਨੇ ਕਿੰਨੇ ਫਿਰ ਬੱਚਿਆਂ ਦੇ ਖਰਚੇ ਕਿੰਨੇ ਕਿੰਨੇ ਹੋ ਜਾਂਦੇ ਪਰ 15 ਰੁਪਏ ਚ ਗੁਜ਼ਾਰਾ ਹੋ ਜਾਂਦਾ? ਹਾਂਜੀ ਚਲੋ ਹੋ ਜਾਂਦਾ ਕਿਸੇ ਵੇਲੇ ਹੋ ਜਾਂਦਾ ਕਿਸੇ ਵੇਲੇ ਨਹੀਂ ਹੁੰਦਾ ਕਿਸੇ ਵੇਲੇ ਹੋ ਜਾਂਦਾ ਕਿਸੇ ਵੇਲੇ ਪੈਸੇ ਹੀ ਪੂਰੇ ਹੁੰਦੇ ਕਿਸੇ ਵੇਲੇ ਵੱਧ ਜਾਂਦੇ 100-200 ਕਿਸੇ ਵੇਲੇ 400 ਵੀ ਵੱਧ ਜਾਂਦਾ ਆ ਬਸ ਇੰਨਾ ਕਰ ਹੈਗਾ। ਕਿੰਨੇ ਕੁ ਆਲੂ ਲਿਆਂਦੇ ਹੋ ਰੋਜ਼ ਦੇ? ਮੈਂ 2.5 ਕਿਲੋ ਆਲੂ ਲਿਆਂਦੀ ਇੱਕ 5 ਕਿਲੋ ਆਲੂ ਮੇਰੇ ਰੋਜ਼ ਦੇ। ਕੁਝ ਮਿਕਸ ਕਰਦੇ ਹੋ? ਕੁਝ ਨਹੀਂ ਕਰਦੇ ਇਹ ਬਸ ਇਹ ਤੁਹਾਨੂੰ ਮਸਾਲਾ ਵੀ ਅਸੀਂ ਦਿਖਾ ਰਹੇ ਹਾਂ ਤਾਂ ਤੁਸੀਂ ਵੇਖੋ ਐਚ ਕੀ ਕੁਝ ਪਾਇਆ ਜੀ? ਜਵਾਨ ਹੈ ਇਹਦੇ ਚ ਜੀਰਾ ਵੀ ਆ ਇਹਦੇ ਚ ਧਨੀਆ ਵੀ ਆ ਇਹਦੇ ਚ ਹਰੀ ਮਿਰਚਾਂ ਵੀ ਇਹਦੇ ਚ ਹਰਾ ਧਨੀਆ ਵੀ ਆ ਤੇ ਆਲੂ ਵੀ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ
ਵਧੀਆ ਇਹ ਮਸਾਲਾ ਜਿਹੜਾ ਹੈ ਇੱਥੇ ਤਿਆਰ ਕੀਤਾ ਗਿਆ ਹੈ ਤਾਂ ਤੁਸੀਂ ਮਸਾਲਾ ਜਿਹੜਾ ਇਹਨਾਂ ਦਾ ਤਿਆਰ ਕੀਤਾ ਗਿਆ ਮੈਗਨੇਟ ਕੀਤਾ ਗਿਆ ਉਹਦਾ ਕਲਰ ਤੁਸੀਂ ਦੇਖ ਸਕਦੇ ਹੋ ਤੇ ਭੈਣ ਜੀ ਸਾਰੇ ਚੰਗੀ ਚੀਜ਼ਾਂ ਇਸਤੇਮਾਲ ਕਰਦੇ ਹੋ ਹਾਂਜੀ ਵਧੀਆ ਇਹ ਚ ਕੀ ਕੁਝ ਪਾਇਆ ਇਹ ਜੇ ਮੈਂ ਦੱਸਿਆ ਕਿ ਜੁਆਇਨ ਪਾਈ ਹਰੀ ਮਿਰਚ ਪਾਈ ਫਿਰ ਲਾਲ ਮਿਰਚ ਵੀ ਪਾਈ ਫਿਰ ਜੀਰਾ ਵੀ ਪਾਇਆ ਧਨੀਆ ਵੀ ਪਾਇਆ ਔਰ ਜਿਹੜਾ ਰਲੇ ਮਿਲੇ ਪੀਸੇ ਮਸਾਲਾ ਹੁੰਦਾ ਉਹ ਵੀ ਪਾਇਆ ਮਸਾਲੇ ਵੀ ਆਪ ਲਿਆਉਂਦੇ ਹੋ ਹਾਂਜੀ ਆਪ ਲਿਆਉਂਦੇ ਚੰਗੀ ਚੰਗੀ ਹਾਂਜੀ ਚੰਗੀ ਦੁਕਾਨ ਤੇ ਚੰਗੇ ਵਧੀਆ ਵਧੀਆ ਮਸਾਲੇ ਹਾਂਜੀ ਵਧੀਆ ਮਸਾਲੇ ਖੁਸ਼ ਹੋ ਖੁਸ਼ ਹੈ ਸਾਰੇ ਰੋਟੀ ਖਾ ਜਾਂਦਾ ਬੱਚੇ ਪਰਿਵਾਰ ਇਹ ਆਪਣਾ ਹੀ ਪਰਿਵਾਰ ਸਮਝਿਆ ਅਸੀਂ ਤੇ ਖਾ ਕੇ ਤੇ ਹੱਸ ਖੇਲ ਕੇ ਚੱਲ ਜਾਂਦੇ ਤੇ ਆਪਾਂ ਵੀ ਘਰ ਨੂੰ ਚੱਲ ਜਾਂਦਾ ਸ਼ਾਮਾਂ ਨੂੰ ਇਸ ਤਰ੍ਹਾਂ ਹੀ ਇਹ ਗੱਲ ਹੈਗੀ ਆ ਬਸ ਖੁਸ਼ੀ ਬਹੁਤ ਹੈ ਹਾਂਜੀ ਖੁਸ਼ੀ ਆ ਖੁਸ਼ ਹੈਗੇ ਆ ਮਤਲਬ ਕੋਈ ਇਹ ਨਹੀਂ ਹੈਗਾ ਖੁਸ਼ ਹੈਗੇ ਕੰਮ 'ਚ ਆਪਣੇ ਕੰਮ 'ਚ ਖੁਸ਼ ਹੈਗੇ ਕਦੀ ਇਹ ਨਹੀਂ ਦਿਲ ਕਰਦਾ ਕਿ ਵੱਧ ਪੈਸੇ ਲਈਏ ਨਹੀਂ ਨਹੀਂ ਇਹ ਜ਼ਮੀਰ ਨਹੀਂ ਗਵਾ ਦਿੰਦਾ ਇਹ ਜ਼ਮੀਰ ਨਹੀਂ ਗਵਾ ਦਿੰਦਾ ਵੀ ਮੈਂ ਇਹਨਾਂ 'ਤੇ 20 ਲੈ ਲਵਾਂ ਇਹਨਾਂ 'ਤੇ ਮੈਂ 40 ਲੈ ਲਵਾਂ ਇਹਨਾਂ 'ਤੇ ਮੈਂ 100 ਲੈ ਲਵਾਂ ਉਹ ਗੱਲ ਨਹੀਂ ਇੱਕੋ ਰੇਟ ਗਰੀਬ ਦਾ ਵੀ ਸਵੀਕਾਰ ਦਾ ਵੀ ਬਸ ਛੋਲਿਆਂ ਦੀ ਪਲੇਟ ਅਤੇ ਉਸ ਦੇ ਨਾਲ ਨਾਲ ਅਚਾਰ ਵੀ ਦਿੱਤਾ ਜਾਂਦਾ ਹੈ ਤਾਂ 15 ਰੁਪਏ ਦੇ ਵਿੱਚ ਕਿਸ ਤਰੀਕੇ ਦੇ ਨਾਲ ਭੈਣ ਜੀ ਇੱਥੇ ਜਿਹੜੇ ਨੇ 1200 ਦੀ ਗੈਸ ਵੀ ਲਾਈਂਦੀ ਨਾਲ 1200 ਦੀ ਗੈਸ ਵੀ ਲਾਈਂਦੀ ਨਾਲ 1200 ਦੀ ਗੈਸ ਹਾਂਜੀ ਸਿਲੰਡਰ 1200 ਦਾ ਦਿੰਦੀ ਪਰ ਰੇੜੀ ਤੁਸੀਂ ਦੇਖ ਸਕਦੇ ਹੋ ਕਿ ਰੇੜੀ ਕਿੰਨੀ ਤੁਸੀਂ ਵੇਖੋ ਇਹ ਕੀ ਹੈ ਘਿਓ ਲਾਇਆ ਜੀ ਹਾਂਜੀ ਘਿਓ ਲਾਇਆ ਤੁਸੀਂ ਦੇਖੋ ਪੂਰਾ ਘਿਓ ਜਿਹੜਾ ਹੈ ਇਸ ਪਰੌਂਠੇ ਨੂੰ ਲਗਾਇਆ ਜਾ ਰਿਹਾ ਹੈ ਇਹ ਪਰ ਫਿਰ ਗੱਲ ਉਹੀ ਆ ਜਾਂਦੀ ਹੈ ਕਿ ਇੰਨੀ ਮਹਿੰਗਾਈ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੁੰਦਾ ਹੈ ਸਾਰਾ ਫਿਰ ਜੇ ਅਸੀਂ 15 ਦਾ ਨਾਂ ਦੇਈਏ 20 ਦਾ ਦੇ ਦੇਈਏ 25 ਦਾ ਲਾ ਦੇਈਏ ਫਿਰ ਗਾਹਕ ਨਾ ਪਵੇ ਤਾਂ ਅਸੀਂ ਪੱਖੀ ਥੋੜਾ ਝੋਲਣੀ ਹੈ ਹਾਂ ਫਿਰ ਉਹਨੂੰ ਕੀ ਕਰਾਂਗੇ ਫਿਰ ਰੱਖ ਕੇ ਅਸੀਂ ਜਿੰਨਾ ਕੋਈ ਗਾਹਕ ਪਵੇਗਾ ਤਾਂ ਕੀ ਕਰਾਂਗੇ ਰੱਖ ਕੇ ਵੇਖੋ ਕਿੰਨਾ ਸਵਾਦ ਵਾਲਾ ਪਰੌਂਠਾ ਸਵਾਦ ਵਾਲਾ ਪਰੌਂਠਾ ਤੁਹਾਨੂੰ ਦਿਖਾ ਰਹੇ ਵਾਹ ਕੀ ਬਾਤ ਹੈ ਜੀ ਘਰ ਦਾ ਪਰੌਂਠਾ ਵੀ ਇੰਦਾ ਦਾ ਨਹੀਂ ਹੁੰਦਾ ਬਿਲਕੁਲ ਲਾਲ ਪਰੌਂਠਾ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹਨੂੰ ਘਿਓ ਲਗਾ ਕੇ ਪੂਰਾ ਆਲੂ ਵਾਲਾ ਪਰੌਂਠਾ ਤਿਆਰ ਕੀਤਾ ਗਿਆ ਇੱਕ ਪਰੌਂਠਾ ਬਹੁਤ ਹੁੰਦਾ ਕਿਸੇ ਆਮ ਆਦਮੀ ਵਾਸਤੇ ਹਾਂਜੀ ਦੋ ਪਰੌਂਠਿਆਂ ਨਾਲ ਢਿੱਡ ਭਰ ਜਾਂਦਾ ਜੀ ਤਾਂ ਦਿਖਾਉਂਦੇ ਹਾਂ ਪਰੌਂਠਾ ਦਿਖਾਓਗੇ ਭੈਣ ਜੀ ਪਰੌਂਠਾ ਇਹ ਪਰੌਂਠਾ ਤੁਹਾਨੂੰ ਦਿਖਾ ਰਹੇ ਹਾਂ ਤਾਂ ਇਹ ਤਸਵੀਰ ਤੁਸੀਂ ਵੇਖੋ ਇਹਨਾਂ ਨੇ ਪਰੌਂਠਾ ਤਿਆਰ ਕੀਤਾ ਹੈ ਮਹਿਜ 15 ਰੁਪਏ ਦੇ ਵਿੱਚ ਇਹ ਆਲੂ ਵਾਲਾ ਪਰੌਂਠਾ ਭੈਣ ਜੀ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ ਤਾਂ ਛੋਟੀ ਜੀ ਰੇੜੀ ਦੇ ਪਲੇਟ ਕਿਹੜੀ ਜੀ ਛੋਲਿਆਂ ਦੀ ਕਿੰਨੀ ਪਲੇਟ ਹੈ ਜੀ ਇਹ ਪਲੇਟ ਤਾਂ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਤਿਆਰੀ ਕੀਤੀ ਜਾਂਦੀ ਹੈ ਤਾਂ ਕੌਲੀ ਦੇ ਵਿੱਚ ਛੋਲੇ ਪਾਏ ਜਾਂਦੇ ਨੇ ਤਾਂ ਬਿਲਕੁਲ ਪ੍ਰੋਪਰ ਛੋਲੇ ਨੇ ਭੈਣ ਜੀ ਰੈਸਟੋਰੈਂਟ 'ਤੇ ਬਹੁਤ ਮਹਿੰਗੇ ਮਹਿੰਗੇ ਦਿੰਦੇ ਆ ਰੈਸਟੋ ਤੇ ਅਸੀਂ ਜਾਂਦੇ ਹੀ ਨਹੀਂ ਆ ਸਾਡਾ ਇਹੋ ਹੀ ਰੈਸਟੋ ਬਣਿਆ ਸਾਡਾ ਕੀ ਬਾਤ ਹੈ ਜੀ ਇਹ ਸੋਚ ਸੋਚ ਇਹ ਸੋਚ ਨੂੰ ਸਲਾਮ ਕੋਈ ਆ ਜਾਂਦੇ ਕੋਈ ਇਹੋ ਜਿਹੇ ਆ ਜਾਂਦੇ ਕੇਸਰ ਦਾ ਢਾਬਾ ਕੋਈ ਕਹਿ ਦਿੰਦੇ ਲਾਰੈਂਸ ਰੋਡ ਆ ਕੋਈ ਕੁਝ ਕਹਿ ਦਿੰਦੇ ਹੱਸ ਖੇਲ ਕੇ ਗਾਹ ਰੋਟੀ ਖਾ ਕੇ ਗਾਹ ਚੱਲ ਜਾਂਦੇ ਬਸ ਕੀ ਬਾਤ ਹੈ ਜੀ ਇਹ ਸਲਾਮ ਹੈ ਜੀ ਇਹਨਾਂ ਨੂੰ ਤਾਂ ਅਚਾਰ ਵੀ ਦਿੰਦੇ ਹੋ ਜੀ ਅਚਾਰ ਦਿਖਾਓਗੇ ਤਾਂ ਅਚਾਰ ਤੇ ਇਹ ਅਚਾਰ ਬਿਆਰੋ ਲਿਆਉਂਦੇ ਜੀ ਨਹੀਂ ਮੈਂ ਘਰ ਬਣਾਉਂਦੀ ਆਪ ਹਾਂਜੀ ਪਰੌਂਠਾ ਇੱਕ 15 ਰੁਪਏ ਚ ਹੁਣ ਤੁਹਾਨੂੰ ਅਸੀਂ ਦਿਖਾਉਂਦੇ ਆ ਕਿ ਇਹ ਕੋਈ ਵੱਡੀ ਦੁਕਾਨ ਨਹੀਂ ਬਲਕਿ ਇੱਕ ਛੋਟੀ ਜਿਹੀ ਮੇਰੀ ਰੇੜੀ ਹੈਗੀ ਛੋਟੀ ਜਿਹੀ ਮੇਰੀ ਰੇੜੀ ਹੈਗੀ ਹੈ ਬਸ ਛੋਟੀ ਜਿਹੀ ਹੈਗੀ ਪਤੀ ਦੀ ਮੌਤ ਤੋਂ ਬਾਅਦ ਹਾਂਜੀ ਬਸ ਪਤੀ ਦੇ ਆਦਮੀ ਮੇਰਾ ਨਹੀਂ ਰਿਹਾ ਫਿਰ ਇਸ ਤੋਂ ਬਾਅਦ ਮੈਂ ਕੰਮ ਕਰ ਲੋਕਾਂ ਨੂੰ ਰਜਾਣਾ ਬਸ ਆਪੇ ਵੀ ਰੱਜਿੰਦਾ ਹੈ ਵਾਹ ਕੀ ਬਾਤ ਹੈ ਜੀ ਤਾਂ ਇਹ ਸੋਚ ਨੂੰ ਸਲਾਮ ਹੈ ਤੁਹਾਨੂੰ ਅਸੀਂ ਰੇੜੀ ਵੀ ਦਿਖਾ ਰਹੇ ਹਾਂ ਤੁਸੀਂ ਦੇਖੋ ਕਿ ਕਿੰਨੀ ਛੋਟੀ ਜੀ ਰੇੜੀ ਹੈ ਤਾਂ ਰੇੜੀ ਵੀ ਇਸ ਤਰ੍ਹਾਂ ਦੀ ਹੈ ਕਿ ਇਥੋਂ ਜਿਹੜਾ ਹੈ ਉੱਪਰ ਬਕਾਇਦਾ ਤੌਰ 'ਤੇ ਤਰਪਾਲ ਪਾਈ ਗਈ ਹੈ ਕਿ ਕਿਸੇ ਨੂੰ ਕੋਈ ਇਹਨਾਂ ਨੂੰ ਵੀ ਦਿੱਕਤ ਹੁੰਦੀ ਹੈ ਲੇਕਿਨ ਰੇੜੀ ਵੀ ਇਸ ਤਰ੍ਹਾਂ ਦੀ ਹੈ ਕਿ ਪੂਰੀ ਪ੍ਰੋਪਰ ਰੇੜੀ ਵੀ ਨਹੀਂ ਹੈ ਕਿ ਜਿੱਥੇ ਕਿ ਉਹ ਆਪਣਾ ਕੁਛ ਰੱਖ ਸਕਣ ਤਾਂ ਗੱਲਬਾਤ ਕੁਛ ਹੋਰ ਵੀ ਕਰਾਂਗੇ ਭੈਣ ਜੀ ਰੇੜੀ ਵੱਡੀ ਨਹੀਂ ਸੀ ਹੋਣੀ ਚਾਹੀਦੀ ਤੁਹਾਨੂੰ ਨਹੀਂ ਨਹੀਂ ਹਿੰਮਤ ਨਹੀਂ ਮੇਰੇ 'ਚ ਹੈਗੀ ਪੈਸੇ ਨਹੀਂ ਹੈਗੇ ਨਹੀਂ ਪੈਸੇ ਨਹੀਂ ਹੈਗੇ ਇੰਨੇ ਪੈਸੇ ਨਹੀਂ ਮੇਰੇ ਕੋਲ ਹੈਗੇ ਮੇਰੇ ਆਦਮੀ ਦੀ ਟੁੱਟੀ ਪੁੱਟੀ ਜਿਹੀ ਰੇੜੀ ਸੀ ਫਿਰ ਮੈਂ ਕੰਮ ਕੀਤਾ ਫਿਰ ਮੈਂ ਇਹ ਬਣਾਈ ਹੈ ਆਪ ਬਣਾਈ ਹੈ ਆਪ ਬਣਾਈ ਤਾਂ ਤੁਸੀਂ ਵੇਖੋ ਕਿ ਆਪ ਰੇੜੀ ਤਿਆਰ ਕੀਤੀ ਹੈ ਅਤੇ ਸਿਲੰਡਰ ਵੀ ਭੈਣ ਜੀ ਯੂਜ਼ ਕਰਦੇ ਨੇ ਤਾਂ ਆਲੂ ਵਾਲਾ ਪਰੌਂਠਾ ਵੀ ਬਣਾਉਂਦੇ ਨੇ ਤਾਂ ਛੋਟੀ ਰੇੜੀ ਲੈਣ ਦੀ ਹਿੰਮਤ ਨਹੀਂ ਹੈ ਹਾਂਜੀ ਨਹੀਂ ਹਿੰਮਤ ਨਹੀਂ ਹੈ ਰੇੜੀ ਲੈਣ ਨੂੰ ਹੋਰ ਹਿੰਮਤ ਨਹੀਂ ਹੈਗੀ ਇਹਦੇ ਵਿੱਚ 100-200-300 ਬਚਦਾ ਹੈ ਉਹਦੇ ਵਿੱਚ ਘਰ ਦਾ ਖਰਚਾ ਦੁੱਧ ਪਾਣੀ ਆ ਜਾਂਦਾ ਕੋਈ ਨਿਆਣੇ ਨਿੱਕੇ ਪੋਤਰੂ ਵੀ ਦੋ ਉਹ ਖਾ ਪੀ ਜਾਂਦੇ ਆ ਬਸ ਇੰਨਾ ਕੁ ਮੇਲਾ ਹੈ ਜ਼ਰੂਰ ਅਸੀਂ ਚਾਹਾਂਗੇ ਤੁਸੀਂ ਲੋਕ ਸਪੋਰਟ ਕਰਨ ਵਾਸਤੇ ਜ਼ਰੂਰ ਆਓ ਇਸ ਮਹਿਲਾ ਦਾ ਪਰੌਂਠਾ ਜਿਹੜਾ ਹੈ
बहुत स्वाद हुंदा है। तो उन्होंने कहा कि चंगे मसाले ला के एक घर वकन का परौंठा उन्होंने तैयार किया जाता है। तो उन्होंने कहा मकसद यही है कि उन्होंने को बहुत सारी लेबर लोग आती है, तो उन्होंने सोचा कि वह घट पैसे बना देंगे, लेकिन 15 रुपए के अगर तुम आलू वाला परौंठा सब्जी के नाल खाना चाहते हो तो अमृतसर के नमक मंडी के जड़ा है चिंतपुर्णी माता का मंदिर है उसके सामने जी सड़क जाती है उत्थे भैन जी वालों ये जरा है परौंठा तैयार किया जाता है। तो उम्मीद करते हाँ तुम्हें वीडियो जरूर पसंद आएगी। तो इस अलावा होर भी अमृतसर के जोड़े स्वादिष्ट खाने ने वो बारे जानकारी अभी तो साझी करते रहेंगे। कैमरामैन अजय सुमित खन्ना, ग्रेट पंजाब टीवी, अमृतसर।